ਅੱਜ ਦੀ ਸਪੈਸ਼ਲ ਆਫਰ ਉਹਨਾਂ ਕਸਟਮਰ ਵਾਸਤੇ ਲੈ ਕੇ ਆਏ ਆ ਜਿਨ੍ਹਾਂ ਨੇ ਸੈਕਿੰਡ ਹੈਂਡ ਫੋਨ ਦੇ ਉੱਤੇ ਬਜਾਜ EMI ਕਰਵਾਣੀ ਹੁੰਦੀ ਹੈ। ਸਾਰੇ ਕਸਟਮਰਾਂ ਨੂੰ ਡਾਊਨ ਪੇਮੈਂਟ ਦੀ ਬੜੀ ਦਿੱਕਤ ਰਹਿੰਦੀ ਹੈ। ਆਪਾਂ ਮੋਬਾਈਲ ਵਰਲਡ ਤੇ 7 ਦਿਨਾਂ ਦੀ ਸਪੈਸ਼ਲ ਆਫਰ ਲਗਾਇਆ ਹੈ। iPhone 12 ਮਿਨੀ 13 12 Pro ਸੀਰੀਜ਼ ਤੇ ਕਿਸੇ ਵੀ ਕਸਟਮਰ ਨੇ ਮੋਬਾਈਲ ਵਰਲਡ ਤੇ ਆ ਕੇ ਫਾਈਨਾਂਸ ਕਰਵਾਉਣਾ ਹੈ ਤੇ ਉਹਨਾਂ ਨੂੰ ਈਜ਼ੀ EMI ਆਪਸ਼ਨ ਪਲੱਸ ਘੱਟ ਤੋਂ ਘੱਟ ਡਾਊਨ ਪੇਮੈਂਟ 5 ਤੋਂ 6000 ਰੁਪਏ ਦੇ ਵਿੱਚ ਆਪਾਂ ਈਜ਼ੀ EMI ਕਰਵਾ ਕੇ ਦਾਂਗੇ। ਜਿਹੜੇ ਵੀ ਕਸਟਮਰ EMI ਤੇ ਫੋਨ ਲੈਣ ਦੀ ਸੋਚ ਰਹੇ ਆ ਉਹ ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ ਮੋਬਾਈਲ ਵਰਲਡ ਦੀਨਾਨਗਰ ਤੇ।